भारतीय जनता युवा मोर्चा, बेचारे सारे नहीं करते, जिंदाबाद तो इतनी कोई नहीं करता। इस वास्ते अज का कार्यक्रम ने युवाएं दे ते बच्चे दे नाल, और इहदे कोई शक नहीं कि जिहड़ी इतिहासक जीत हुई है इहदे च युवाएं दा बच्चे दा बहुत वड्डा योगदान रहा। बेशक नहीं मार्गदर्शन सारे साढ़े रिश्तेदारें दा रहा। अज का कार्यक्रम सुनाते सारे भी एक किस्म का त्रेई तरीक के परिणाम घोषित होने के बाद पहला हिस्सा जीरा विधिवत कार्यक्रम होता है। इं के उस दिन रात भी एक साड़ा विजय रथ निकले हाँ सारे बाजार चा निकले तो इं कुछ होया रात 11 बजे दिया जगराता हो, लेकिन विधिवत तरीके कहने आमंत्रित करिए न्योता दे कार्यक्रम लिखे हो साहब सुना 2014 च भी असें यात्रा इसे संकल्प करनी शुरू की इस संसदीय क्षेत्र की राजधानी कठुआ, और इस वास्ते पहला कार्यक्रम कठुए च गया। डॉक्टर जितेंद्र सिंह जी लेकिन सजवे की गल यह है सदोगी भी 2014 आस ये संकल्प लिए निकले हैं कि कठुआ की आस इस चुनावी क्षेत्र की राजधानी बना के मॉडर्न डिस्ट्रिक्ट बना के बाकी जगह लोग दिख रही और किड़े किड़े विकास के काम हो रहे हैं। अज कठुआ ने इतिहास बनाई हुए अज सारे दोस्ताने जो पूछा रहे हैं कि कठुआ च 3,57,000 250 यह आंकड़ा कितों आया अपनी जीत का एक रिकॉर्ड बनिया जोड़ा जम्मू कश्मीर के पिछले 70 बरें के इतिहास लोकसभा कदम नहीं तो गलते हैं कि 3-4 लाख की जो जीत हो तो कदम जम्मू ही सकती कठुआ नहीं हुई बहुत पीछे अज जम्मू वाले भी हैरान तो सारा हिंदुस्तान भी हैरान, कई लोग परेशान भी है क्यों आ गए, लेकिन सच ये है कि जे आखते साढ़े एमएलए साहब के जी अंदाजा भी लगता है पाया आते हैं जी 1,50,000 की नीट हो इस गल असें समझना, असें यह समझना है कि उन्हें लोगों वोट पाया असें कि जिद तक शायद साड़ा कार्यकर्ता नहीं उठा हो, जेडे शायद साढ़े संपर्क च नहीं हो, जेडे शायद भारतीय जनता पार्टी के विधिवत सदस्य नहीं हो, लेकिन मोदी जी ने कार्यक्रम के कहने प्रभावित थे तो जिड़े इतने विकास के काम होए उनके वो लाभार्थी है उन्हें वो दिखा रहे कि भी चर्चा चलाई गई कि जी विकास का कोई काम नहीं होता, और कई सारे मीडिया के मित्र भी पहनावे जाइए उनके तो मजबूरी हो गई और घर जाइए समझ नहीं उन्हें भी नहीं लभ्या कि किस विकास हो पार्टी भी अंदेशा शुरू हुई है विकास होया कि नहीं होया, लेकिन इस वेल भी तुम जाओ 40 डिग्री टेंपरेचर चिड़िया घड़ियाल बंदे बच्चे सैल्फी खिंचा आते ना उन्हें असं वोट पाइए तो साढ़े 3 लाख अटल सिद्धू च लव विवाह वर वधु आइए फोटो सैशन करा जिन्हें वोट पाना हाँ उन्हें ही साड़ा काम लभ्या, आलोचकी ही नहीं लभ्या, आकलन करने वाले ही नहीं लभ्या, कैमरे वाले ही नहीं लभ्या, कमाल हो गया ये कमाल कठुए तो नहीं हो सकता है। कठुआ भारतीय जनता पार्टी के इतिहास में सदा जुड़े जा रहा, इतने का श्यामा प्रसाद मुखर्जी ने साड़ी जनसंघ की कहानी का प्रारंभ किया हा, उसकी स्थापना की नींव ये साढ़े कच्छ तो गांढ हुई थी, तो अज सारा देश आखा था कि पहले 10 रिकॉर्ड बिक्री हुई है कठुआ टोडे चा हुई जिसे कठुआ मात्र जिला ऐसा है जिन्हें कोई तुम 2-2.5 लाख की लीड नहीं ओड़ी तो होया की है साढ़े सबक की यह गल है
ਜਿਹੜੀ ਆ ਸ਼ਾਇਦ ਨਹੀਂ ਸਮਝੇ ਸਾਡਾ 70% ਵੋਟਰ ਇਸ ਵੇਲੇ ਯੁਵਾ ਤਾਂ ਮੈਂ ਆਖਿਆ ਕੰਮ ਸ਼ੁਰੂ ਕਰੋ ਕਾਰਜਕ੍ਰਮ ਸ਼ੁਰੂ ਕਰੋ ਆਪਣਾ ਭਾਰਤੀ ਜਨਤਾ ਯੁਵਾ ਮੋਰਚਾ ਜਿੰਦਾ ਉਹ ਜ਼ਮਾਨਾ ਜਿੰਦਾ ਰਿਹਾ ਜਿਸ ਲਈ ਨਹੀਂ ਸਾਡਾ ਦਰੀਆਂ ਵਿਛਾਣੇ ਲਾਉਂਦੇ ਹੈ ਜਾਂ ਪ੍ਰਦਰਸ਼ਨ ਕਰਨੇ ਲਾਉਂਦੇ ਹੈ ਜਾਂ ਸੋਟਾ ਖਾਣੀ ਅੱਗੇ ਕਰਦੇ ਹੈ ਅੱਗੇ ਦਾ ਚੁਣਾਵ ਦਾ ਕੀ ਵੋਟਰ ਸਾਡਾ ਯੁਵਾ ਹੈ 70% ਯੁਵਾ ਵੋਟਰ ਉਹ ਆਪਣੇ ਮਾਂ ਪਿਓ ਵੀ ਨਹੀਂ ਸਵਾਲ ਕਰਦਾ ਉਹ ਇੰਨੀ ਆਸਾਨੀ ਕਹਿੰਦੇ ਪ੍ਰਭਾਵਿਤ ਨਹੀਂ ਹੁੰਦਾ ਅਸਾਂ ਇਹ ਸਮਝਣਾ ਕਿ ਆਉਣ ਵਾਲੇ ਸਮੇਂ 'ਚ ਇਹ ਸ਼ਾਇਦ ਰਾਜਨੀਤੀ ਦੇਖਣਾ ਨਹੀਂ ਸਮਝਾਉਂਦੇ ਬੱਚੇ ਸਾਡੇ ਸਮਝੀ ਵੋਟ ਉਸੀ ਮਿਲਣ ਨੇਤਾ ਉਸੀ ਸਵੀਕਾਰ ਕੀਤਾ ਜਾ ਜਿਹੜਾ ਇਮਾਨਦਾਰੀ ਕਿਤੇ ਕੰਮ ਕਰੇ ਨਿਸਵਾਰਥ ਹੋਈਏ ਕੰਮ ਕਰੇ ਕੰਮ ਸਾਰੇ ਪੂਰੇ ਨਹੀਂ ਹੁੰਦੇ ਇਹ ਬੱਚੇ ਵੀ ਸਮਝਦੇ ਜਿੱਦੇ ਮਾਤਾ ਪਿਤਾ ਸਾਰੇ ਕੰਮ ਥੋੜ੍ਹੇ ਪੂਰੇ ਹੁੰਦੇ ਮਾਤਾ ਪਿਤਾ ਆਖਦੇ ਮੈਂ ਬੱਚੇ ਡਾਕਟਰ ਬਣਾਉਣਾ ਕਿੰਨੀ ਜਗ੍ਹਾ ਜਗ੍ਹਾ ਧੱਕੇ ਖਾਂਦੇ ਕਿੰਨੀਆਂ ਕੋਸ਼ਿਸ਼ਾਂ ਕਰਦੇ ਨਹੀਂ ਬੱਚੇ ਦੀ ਐਡਮਿਸ਼ਨ ਵੀ ਸਕਦੀ ਮੈਡੀਕਲ ਕਾਲਜ ਲੇਕਿਨ ਬੱਚਾ ਪੂਰਾ ਨਹੀਂ ਬਣਾਉਂਦਾ ਉਹ ਸੋਚਦਾ ਮੇਰੇ ਮਾਪਿਆਂ ਕਿੱਦਾਂ ਉਸ ਆਪੂ ਦੱਸਦਾ ਕਿੰਨਾ ਕਲੇਸ਼ ਹੈ ਲੇਕਿਨ ਨਹੀਂ ਤੁਸੀਂ ਜਿਹੜੇ ਬੱਚੇ ਆਪਣੇ ਬੱਚੇ ਸਮਝ ਗਏ ਹੋ ਨਿਰਣਾ ਤੁਹਾਡੇ ਕੰਮ ਚਾਹੀਦਾ ਕੀ ਤੁਹਾਡੇ ਕੋਲ ਇੱਦਾਂ ਕੰਮ ਨਹੀਂ ਪੂਰਾ ਹੋ ਤੇ ਨਾ ਤੁਸੀਂ ਮਾਫ਼ ਕਰਨਾ ਲੇਕਿਨ ਜਿਸ ਦਿਨ ਤੁਸੀਂ ਆਖਿਆ ਮੈਂ ਜਾਗਦੇ ਦਾ ਕੰਮ ਕਰਨਾ ਅਤੇ ਕੱਲੇ ਆਪਣੇ ਪੁੱਤਰੇ ਠੇਕੇਦਾਰ ਬਣਾਉਣਾ ਉਹਦੇ 'ਚ ਤਾਂ ਵੀ ਇਹ ਨਹੀਂ ਤੁਸੀਂ ਮਾਫ਼ ਕਰਨਾ ਜੇ ਆਪਣੇ ਮਾਤਾ ਪਿਤਾ ਇਹ ਵੀ ਨਹੀਂ ਮਾਫ਼ ਕਰਨਾ ਜਿਸ ਦਿਨ ਤੁਸੀਂ ਸੋਚਿਆ ਵੀ ਨਹੀਂ ਅਸੀਂ ਕੰਮ ਦਵਾਉਣਾ ਐਮ ਪੀ ਲੈਂਡ 'ਚ ਅਤੇ ਕੰਨੇ ਆਖਣਾ ਮੇਰੇ ਭਰਾਓ ਕੀ ਤੁਸੀਂ ਹਿੱਸੇਦਾਰ ਬਣਾ ਅਤੇ ਤੁਸੀਂ ਆਖੋ ਕਿਸ ਨਹੀਂ ਪਰ ਵੋਟ ਨਹੀਂ ਹੋ ਪਾ ਇਹ ਅਸੀਂ ਸਭ ਸਿੱਖਣੇ ਵਾਲਾ ਇਲੈਕਸ਼ਨ ਹੈ ਇਹ ਸ਼ਾਇਦ ਗੱਲਾਂ ਸਾਡੇ ਆਪਣੇ ਕਈ ਸਾਥੀ ਰਾਜਨੀਤੀ ਵੀ ਨਹੀਂ ਸਮਝ ਸਕਦੇ ਤਾਂ ਕਹਿੰਦੇ ਹੈ ਵੀ ਕਠੂਆ ਦੀ ਸੀਟ 'ਤੇ 1.5 ਲੱਖ ਕੰਨੇ ਸਹਾਰੀਆਂ ਜਿਹੜੀ ਕਿ ਅੱਜ 3.5 ਲੱਖ ਤੋਂ ਵੱਧ ਹੋ ਜਾਂਦੀ ਹੈ ਉਸ ਵਾਸਤੇ ਅਤੇ ਮਾਤਰੀ ਸ਼ਕਤੀ ਜਿਹੜੀਆਂ ਮੋਦੀ ਜੀ ਦੀਆਂ ਸਕੀਮਾਂ ਸੀ ਜੇ ਕਿਸੇ ਘਰ ਗੈਸ ਪੁੱਜਿਆ ਤਾਂ ਜ਼ਰੂਰਤਮੰਦ ਦੇ ਘਰ ਪੁੱਜਿਆ ਇਹ ਨਹੀਂ ਪੁੱਛਿਆ ਵੀ ਇਹ ਘਰ ਨੂੰ ਗੁਰੂ ਦਾ ਬ੍ਰਹਮਾਨ ਦਾ ਬ੍ਰਾਹਮਣ ਦਾ ਰਾਜਪੂਤ ਹੈ ਜੇ ਬਿਜਲੀ ਪੁੱਜੀ ਤਾਂ ਇਹ ਨਹੀਂ ਪੁੱਛਿਆ ਘਰ ਕਿਸਾ ਸਾਡੇ ਉੱਪਰ ਰਿਆਸੀ ਗ੍ਰਾਂਤ 'ਚ ਇੱਕ 80 ਸਾਲ ਦੀ ਬੇਉਮ੍ਰਿਧ ਮਹਿਲਾ ਮੁਸਲਮਾਨ ਸਮਾਜ ਕਰਦੇ ਮਦਦ ਰੱਖਦੀ ਹੈ ਉਹਦਾ ਵੀਡੀਓ ਚੱਲਿਆ ਵਾਇਰਲ ਹੋਇਆ ਉਸਨੇ ਆਖਿਆ ਮੈਨੇ ਆਹ ਸੁਣੀ ਹੈ ਠੀਕ ਜੀ ਕਿ ਮੈਂ ਜਿੰਦੇ ਜੀ ਕਹਿੰਦਾ ਲਾਟੂ ਦੇ ਦਰਸ਼ਨ ਕਰਦੇ ਇਹ ਕੰਮ ਪੂਰੇ ਲੋਕਾਂ ਤੱਕ ਪੁੱਜੇ ਨੇ ਜਿਹੜੇ ਆਸੇ ਨਹੀਂ ਦਿੱਖੇ ਜਿਹਨੇ ਲੋਕਾਂ ਵੋਟ ਪਾਏ ਇਸ ਵਾਸਤੇ ਸਾਡਾ ਇਹ ਫਰਜ਼ ਬਣਨਾ ਬਸ ਪੂਰੇ ਲੋਕਾਂ ਤੱਕ ਪੁੱਜੇ ਜਿਹੜੇ ਸਾਡੇ ਆਖੀ ਨੇ ਸੰਸਥਾਪਕ ਆਈਏ ਆਖਰੀ ਕਤਾਰ ਮੈਂ ਖੜਾ ਆਖਰੀ ਵਿਅਕਤੀ ਉਹ ਸਾਡਾ ਸ਼ਹਿਰੀ ਉਹ ਨਾਗਰਿਕ ਜਿਸੀ ਸ਼ਾਇਦ ਅਸੀਂ ਦਿਖਿਆ ਨਹੀਂ ਹੋਇਆ ਜਿਹੜਾ ਸ਼ਾਇਦ ਬੋਲਿਆ ਵੀ ਨਹੀਂ ਹੋਇਆ ਲੇਕਿਨ ਉਸ ਨੇ ਸਾਡਾ ਕੰਮ ਦਿਖਿਆ ਕੱਲ੍ਹ ਜਿਸ ਵੇਲੇ ਅਸੀਂ ਜੰਮੂ 'ਚ ਆਏ ਅਤੇ ਬਾਜ਼ਾਰਾਂ 'ਚ ਦੁਕਾਨਦਾਰ ਆਪਣੇ ਆਪ ਬਾਹਰ ਆਈਏ ਕਾਰਜਕਰਤਾ ਦਾ ਕਾਰਜਕ੍ਰਮ ਹਾਲ ਇੱਕ ਲੋਹ ਆਏ ਉਹਨੇ ਲੋਕਾਂ ਹੀ ਨਾ ਮੰਨੇ ਕਿ ਇੰਨਾ ਵੱਡਾ ਕਰਜ਼ਾ ਇੰਨਾ ਵੱਡਾ ਰਿਣਾ ਇਹ ਦੇ ਅਸੀਂ ਚੁਕਾਈ ਨਹੀਂ ਸਕਦੇ ਕਿਉਂਕਿ ਕਈ ਵਾਰੀ ਡਰ ਲੱਗਦਾ ਮੈਂ ਆਖਣਾ ਇਹਨੇ ਜਾਗਤਾ ਸਾਡੇ ਉੱਪਰ ਇੰਨੀ ਉਮੀਦ ਰੱਖੀ ਹੈ ਕਿ ਪੂਰੀ ਹੋਈ ਨਹੀਂ ਸਕੋ ਸਾਡੀ ਤਰਫਾ ਨਿਸਵਾਰਥ ਦਾ 24 ਘੰਟੇ ਲੱਗੇ ਰਹੇ ਨਾ ਪੁੱਜੇ ਮਰੇ 5 ਘੰਟੇ ਸੁਣੀ ਲੈਂਦੀ ਨਾ ਅੱਗੇ ਲੱਗੇ ਪਰੰਤੂ ਪਰਮਾਤਮਾ ਅਸੀਂ ਇੰਨੀ ਸ਼ਬਦਾਂ ਦੇ ਕਈ ਵਾਰੀ ਪਰਮਾਤਮਾ ਨੇ ਚੱਲਦੇ ਚੱਲਦੇ ਆਦਮੀ ਉੱਠਾਈ ਉੱਠਦਾ ਅਤੇ ਡਰ ਲੱਗਦਾ ਪਤਾ ਨਹੀਂ ਇਹਨੇ ਬੱਚੇ ਦੇ ਕੰਮ ਪੂਰੇ ਹੋਣੇ ਕਿ ਨਹੀਂ ਹੋਣੇ ਇਹ ਬੜੀ ਵੱਡੀ ਚੁਣੌਤੀ ਹੈ ਇਹ ਨਵੇਂ ਹਿੰਦੁਸਤਾਨ 'ਚ ਨਵੇਂ ਜਿਹੜੇ ਰਾਜਨੀਤੀ 'ਚ ਲੋਕ ਪ੍ਰਵੇਸ਼ ਕਰਾਉਂਦੇ ਉਹਨੇ ਸਮੇਂ ਨਹੀਂ ਪਾਉਂ ਇੰਨੀ ਸਧਾਰਨ ਗੱਲ ਨਹੀਂ ਹੈ ਅਸ ਪਈਏ ਸ਼ਾਮ ਲੈਂਦੇ ਹਾਂ ਕੰਡੀਸ਼ਨ ਰੱਖਦੇ ਹਾਂ ਅਤੇ ਸਾਡੇ ਮੀਡੀਆ 'ਚ ਵੀ ਡਿਸਕਸ਼ਨ ਹੋਈ ਜਾਂਦੀ ਪਰ ਇਹ ਉਹ 1.5 ਲੱਖ ਘੰਟੇ ਜੀ ਹਾਰਨੀ ਨਹੀਂ ਸੀਟ ਅਤੇ 3.5 ਘੰਟੇ ਜੀ ਅਬ ਇਹ ਹੋ ਗਿਆ ਅਬ ਇਹ ਹੋ ਗਿਆ ਉਹ ਹੋ ਗਿਆ 4.5 ਪੈਂਟ ਉੱਥੇ ਬੁੱਧੀਜੀਵੀ ਬਈ ਅਤੇ ਟੀਵੀ ਚੈਨਲ ਲੇਕਿਨ ਅਸਲੀ ਗੱਲ ਇਹ ਹੈ ਕਿ ਰਾਜਨੀਤੀ ਦੇ ਆਹ ਕਦਰੀ ਹੈ ਚੁਣੇ ਵਾਲੇ ਟਾਈਮ 'ਚ ਭਾਸ਼ਣੇ ਦੀ ਵੀ ਜ਼ਰੂਰਤ ਨਹੀਂ ਹੋਣੀ ਜਿਹੜੇ ਬੱਚੇ ਫੈਸਲਾ ਕਰਨਾ ਕੌਣ ਜਿੱਤੇ ਕੌਣ ਆ ਰਹੇ ਜਿੱਦੇ ਬੱਚੇ ਕੰਨੇ ਜਿਹੜਾ ਇਮਾਨਦਾਰੀ ਕੰਨੇ ਆਪਣੀ ਆਖਰੀ ਸਾਹ ਤੱਕ ਖੜੋ ਰਹੇ ਤਿਆਰ ਹੋ ਉਹ ਆਏਗਾ ਬੱਚੇ ਚੱਲਣਾ ਡਾਕਟਰ ਜਿਤੇਂਦਰ ਸਿੰਘ ਜੀ ਗੈਸ ਨਹੀਂ ਹੁੰਦੀ ਗੈਸ ਅਗਲੇ 5 ਵਰੇ ਉਹਨੇ ਜਿਹੜੇ ਨੌਜਵਾਨਾਂ ਦੀਆਂ ਆਕਾਂਸ਼ਾ ਦੁਨੀਆਂ
ਗੰਗੇ ਦੀ ਚੋਟੀ ਵੀ ਬਣਾਉਂਦੇ ਨੇ। ਹਰ 2 ਕਿਲੋਮੀਟਰ ਬਾਅਦ ਸਾਡਾ ਵਿਕਾਸ ਦਾ ਇੱਕ ਸਮਾਰਕ ਹੈ, ਭਾਵੇਂ ਮੀਡੀਆ ਕਟਿਆਲ ਦਾ ਪੂਰਾ, ਭਾਵੇਂ ਮੈਡੀਕਲ ਕਾਲਜ ਹੈ, ਭਾਵੇਂ ਮੈਡੀਕਲ ਕਾਲਜ ਇੱਥੇ ਉੱਥੇ, ਭਾਵੇਂ ਪਾਸਪੋਰਟ ਦਾ ਦਫ਼ਤਰ ਹੈ, ਭਾਵੇਂ ਇੰਜੀਨੀਅਰਿੰਗ ਕਾਲਜ ਕੋਲ ਬੱਚੇ ਬਣਾਉਂਦੇ, ਮਾਈਕਲ ਬਾਇਓਟੈਕ ਪਾਰਕ ਹੈ, ਹਾਈਵੇ ਵਿਲੇਜ ਹੈ। ਅਤੇ ਜਿਹੜੀਆਂ 2 ਵਾਕਰ ਐਸੋਸੀਏਸ਼ਨ ਆਏ ਨੇ, ਜਿਹੜੀਆਂ 2 ਪਾਰਕਾਂ ਬਣੀਆਂ ਨੇ, ਇੱਕ ਡਰੀਮ ਲੈਂਡ ਪਾਰਕ ਅਤੇ 2 ਵੱਡੀ ਹੈ ਉਹ ਸਾਡੀ ਬਿਰਲਾ ਪਾਰਕ। ਮੈਂ ਦਾਅਵੇ ਵੀ ਆਖ ਸਕਦਾ ਇਹ ਜਿਹੜੀ ਬਿਰਲਾ ਪਾਰਕ ਬਣਾ ਦੀ ਹੈ, ਦੁਬਾਰਾ ਮਤਲਬ ਬਿਰਲਾ ਦੇ ਸੌਜਨਿਆਂ ਕੰਨੇ, ਇਹਦੇ ਮੁਕਾਬਲੇ ਵਿੱਚ ਜੰਮੂ ਵੀ ਕੋਈ ਪਾਰਕ ਨਹੀਂ ਹੋਣੀ। ਇਹ ਐਸੀ ਸ਼ਾਨਦਾਰ ਪਾਰਕ ਹੋਣੀ ਹੈ ਕਿ ਲੋਕ ਅੱਗੇ ਪਿੱਛੇ ਆਈਏ ਅਸੀਂ ਦੇਖਣ। ਅਤੇ ਸਾਡਾ ਜਿਹੜਾ ਅਟਲ ਸੇਤੂ ਦਾ ਮੁੱਢਾ, ਉੱਥੇ ਪਹਿਲੇ ਗਏ ਹਿਮਾਚਲ ਦਾ ਟੂਰਿਸਟ ਆਉਣਾ ਸ਼ੁਰੂ ਹੋਈ। ਬਾਕੀ ਵੀ ਤਾਂ ਅਨੇਕਾਂ ਟਨਲ ਬਣਾ ਕੇ, 70 ਗਲਾਂ ਦਾ ਟਨਲ ਦਾ ਚੁਣਾਵ ਪ੍ਰਚਾਰ ਜਿੰਨੀ ਵਾਰੀ ਇੱਥੇ ਸਾਡੀਆਂ ਗੱਲਾਂ ਹੀ ਕਿਸਾਨ ਮੰਡੀ ਦੁਹਰਾਉਣਾ ਨਹੀਂ, ਲੇਕਿਨ ਇਹ ਕੰਮ ਮੁੱਕਣੇ ਨਹੀਂ ਹੈ। ਅਸੀਂ ਕਲਪਨਾ ਕੀਤੀ ਨਹੀਂ ਹੈ ਆਉਣੇ ਵਾਲੇ ਟਾਈਮ ਵਿੱਚ ਕਿ ਕਠੂਆ ਵੀ ਇੱਕ ਇੰਡਸਟਰੀਅਲ ਹੱਬ ਬਣਾਉਣ ਦੀ ਕੋਈ ਯੋਜਨਾ ਹੋਈ ਸਕਦੀ ਹੈ, ਕਿਉਂਕਿ ਪੰਜਾਬ ਦੇ ਵੀ ਕੱਢੇ ਹੈ, ਹਿਮਾਚਲ ਦੇ ਵੀ ਕੱਢੇ ਹੈ, ਇੱਥੇ ਵਿਆਪਾਰ ਦੇ ਕੋਈ ਐਸੇ ਸਾਧਨ ਹੋ, ਸਾਡੇ ਬੱਚੇ ਵੀ ਰੁਜ਼ਗਾਰ ਮਿਲਿਆ ਅਤੇ ਸਾਡਾ ਵੀ ਇੱਥੇ ਜੀਵਨ ਸਤਰ ਵਧਿਆ। ਦੂਜਾ ਇੱਥੋਂ ਜਿਹੜਾ ਪੈਗਾਮ ਜਾ ਉਹ ਸਾਡਾ ਜੰਮੂ ਨਹੀਂ ਜਾਂਦਾ, ਉਹ ਪੰਜਾਬ ਵੀ ਪੁੱਜਦਾ, ਉਹ ਹਿਮਾਚਲ ਹਰਿਆਣਾ ਵੀ ਪੁੱਜਦਾ, ਹੁਣ ਗੱਲ ਹੋਈ ਸ਼ਾਹਪੁਰ ਕੱਢੀ ਵੀ ਜਾਂਦਾ। 60 ਵਰ੍ਹੇ ਬਾਅਦ ਜਿਹੜਾ ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਨੇ ਪ੍ਰੋਜੈਕਟ ਰੋਕੀ ਰੱਖਿਆ ਉਹ ਸ਼ੁਰੂ ਹੋਇਆ। ਦੂਆ ਪ੍ਰੋਜੈਕਟ ਹੈ ਸਾਡਾ ਉਦਯੋਗ ਪ੍ਰੋਜੈਕਟ, ਉਹਦੀ ਗੱਲ ਕਰਨੀ ਜ਼ਰੂਰੀ ਹੈ, ਕਿਉਂਕਿ ਸ਼ਾਮ ਪਹਿਲਾਂ ਵੀ ਜਿਹੜਾ ਕੰਮ ਕਰਨਾ ਤਾਂ ਮਨ ਜਿਹੜੇ ਵੀ ਪਾਉਂਦੇ ਨੇ, ਕੁਝ ਦੀ ਗੱਲ ਨਹੀਂ ਹੋਈ। ਇਸ ਵਾਸਤੇ ਬੱਚੇ ਜਾਈਏ ਸਮਝਾਉਣਾ, ਕੁਝ ਦਾ ਪ੍ਰੋਜੈਕਟ ਦਾ ਅਸੀਂ ਸ਼੍ਰੀ ਗਣੇਸ਼ ਉਤਸਵ ਦਿਨ ਕਰਾਈ ਹੋਣਾ ਹੈ, ਜਿਸ ਦਿਨ ਪ੍ਰਧਾਨ ਮੰਤਰੀ ਆਏ ਨੇ ਅਤੇ ਸ਼ਾਹਪੁਰ ਕੱਢੀ ਦੀ ਉਹਨਾਂ ਗੱਲ ਕੀਤੀ, ਲੇਕਿਨ ਉਹਦੇ ਬਾਅਦ ਅਸੀਂ ਧਿਆਨ ਇੱਕ ਨਵੀਂ ਗੱਲ ਇੰਜੀਨੀਅਰ ਹੈ ਪਾਈ ਕਿ ਕਠੂਆ 'ਚ ਪਾਣੀ ਦੀ ਖਪਤ ਹੋਣੀ 35%, ਅਤੇ ਬਾਕੀ ਦਾ ਸਾਰੇ ਦਾ ਸਾਰਾ ਪਾਣੀ ਜਿਹੜਾ ਹੈ ਉਹ ਪਾਕਿਸਤਾਨ 'ਚ ਜਾ ਕੇ ਆਖਦੇ ਪਾਕਿਸਤਾਨ ਦਾ ਪਾਣੀ ਨਾ ਭੋਗ ਦੇ ਮੁੱਖਾ ਕੰਮ ਹੋਈ ਗਿਆ। ਵੀ ਅਸੀਂ ਇਸ ਗੱਲ ਦਾ ਵੀ ਨਹੀਂ ਪਤਾ, ਅਸੀਂ ਆਖਦੇ ਦੱਸੋ ਕੀ ਕਰਨਾ। ਵੀ ਇਹ ਸੁਝਾਅ ਆਇਆ ਕਿ ਇੱਕ ਕੈਨਾਲ ਸਿਸਟਮ ਬਣਾਇਆ ਜਾਵੇ, ਇੱਕ ਨਹਿਰ ਕੰਨੇ ਕੰਨ ਬਣਾਈ ਜਾ, ਵੀ ਜਿਹੜਾ ਉਹਦਾ 60-65% ਪਾਣੀ ਜਿਹੜਾ ਇਹਦੀ ਕੁਮਤ ਕਠੂਏ 'ਚ ਨਹੀਂ ਹੋਣੀ, ਉਹ ਇੱਕ ਨਹਿਰ ਦੇ ਰਾਏ ਹਰਿਆਣਾ ਜਾ, ਪੰਜਾਬ ਜਾ ਅਤੇ ਰਾਜਸਥਾਨ, ਤਾਂ ਕਿ ਜੇ ਇੱਥੇ ਨਹੀਂ ਤਾਂ ਭਾਰਤ ਦੇ 2 ਪ੍ਰਦੇਸ਼ਾਂ 'ਚ ਪੂਰੀ ਖਪਤ ਹੋਏ। ਉਹ ਨਹਿਰ ਦਾ ਕੰਮ ਕੰਨੋ ਕੰਨ ਸ਼ੁਰੂ ਕਰਾਉਣੇ ਵਾਸਤੇ ਉਹਨਾਂ ਥੋੜ੍ਹਾ ਜਿਹਾ ਪ੍ਰੋਜੈਕਟ ਦੀ ਵਿਲੰਬ ਪਾਇਆ, ਪ੍ਰੋਜੈਕਟ ਦੀ ਮਜ਼ਦੂਰੀ ਹੋਈ ਆ, ਉਹ ਵੀ ਮੋਦੀ ਜੀ ਨੇ ਕਰਾਈ ਹੈ 50 ਵਰ੍ਹੇ ਦਾ ਰੁਕਿਆ ਦਾ ਪ੍ਰੋਜੈਕਟ। ਇਸ ਵਾਸਤੇ ਮੈਂ ਆਖਣਾ ਚਾਹੁੰਦਾ ਕਿ ਕੰਮ ਜਾਰੀ ਰਹਿਣਗੇ, ਉਹ ਕੰਮ ਵੀ ਜਿੱਦੀ ਸ਼ਾਇਦ ਅਸੀਂ ਕਲਪਨਾ ਨਹੀਂ ਕੀਤੀ ਹੋਈ, ਅਸੀਂ ਮਾਮ ਨਹੀਂ ਰੱਖੀ ਹੋਈ। ਜਿੱਥੇ ਤੱਕ ਸਾਡਾ ਸਿਧਾਂਤਿਕ ਸਾਡੀ ਵਿਚਾਰਧਾਰਾ ਦਾ ਤਲਕ ਹੈ, ਕਠੂਆ ਦਵਾਨ ਪੈਗਾਮ ਦਿੰਦਾ ਸਾਰੇ ਮੁਲਕ 'ਚ, ਜੀਆਂ ਸ਼ਾਮਾ ਪ੍ਰਸਾਦ ਮੁਖਰਜੀ ਨੇ ਇੱਥੇ ਗਏ ਗੁਰੂ ਜੀ ਆਖਿਆ, ਏਕ ਨਿਸ਼ਾਨ ਏਕ ਪ੍ਰਧਾਨ ਏਕ ਨਿਸ਼ਾਨ, ਅਤੇ ਅੱਜ ਤੱਕ ਉਹਦੀ ਆਵਾਜ਼ ਪੂਰੇ ਹਿੰਦੁਸਤਾਨ ਵਿੱਚ ਪੂਜਾ ਕਰਦੀ। ਦੂਆ ਹੈ ਜਿਹੜੇ ਬਾਕੀ ਸਿਧਾਂਤਿਕ ਸਾਡੇ ਵਿਸ਼ੇ ਹੋ ਗਏ, ਭਾਵੇਂ ਉਹ ਡੀਲਿਮੀਟੇਸ਼ਨ ਦੀ ਗੱਲ ਉਹ ਆਉਂਦੀ ਹੈ, ਕੱਲ੍ਹ ਮੈਂ ਆਖਿਆ ਅਸੈਂਬਲੀ ਦਾ ਕਾਰਜਕਾਲ ਪੂਰੀ ਕੀ ਕਰਦੇ 5 ਵਰ੍ਹੇ, ਉਹਦੀ ਵੀ ਅੰਦੋਲਨਾਤਮਕ ਆਵਾਜ਼ ਜਿਹੜੀ ਉੱਠਕ ਸੂਬੇ ਦੋਵੇਂ ਉੱਠਣੀ ਹੈ। ਜਿਸ ਅੰਦੋਲਨ ਵਿੱਚ ਕਠੂਆ ਨਹੀਂ ਸ਼ਾਮਿਲ ਹੋਊ, ਮੈਂ ਦਾਅਵੇ ਕਰਨੇ ਆਖਣਾ ਅੰਦੋਲਨ ਕਾਮਯਾਬ ਨਹੀਂ। ਇਹ ਸਾਡੀ ਅਧਿਆਤਮਿਕ ਸ਼ਕਤੀ ਹੈ, ਸਾਡੀ ਪ੍ਰਤੀਬੱਧਤਾ ਹੈ, ਸਾਡੇ ਰਾਸ਼ਟਰਵਾਦ ਕੰਨੇ ਜਿੱਥੇ ਤੱਕ ਸਾਡਾ ਸੰਬੰਧ ਹੈ, ਅਸੀਂ ਆਪਣੇ ਆਪ ਵੀ ਪੂਰੀ ਤਰ੍ਹਾਂ ਸਮਰਪਿਤ ਕੀਤੇ ਦਾ। ਕੰਮ ਸਾਰੇ ਹੁੰਦੇ ਨੇ, ਕਈ ਨਿੱਕੇ ਮੁੱਟੇ ਕੰਮ ਨੇ ਜਿਹੜੇ ਨਹੀਂ ਹੁੰਦੇ। ਹੁਣ ਕੋਈ ਆ ਜਾਂਦਾ ਹਾਂ ਮਾਰੇ ਮੋਜੇ 'ਚ ਮੈਂ ਪਾਈ ਦੀ ਹੈ ਦਰਖਾਸਤ, ਇਹ ਕੁੜੀ ਮੇਰੇ ਨੇ ਐੱਮ ਏ ਕਰੀ ਉੱਡੀ ਸੀ ਨੌਕਰੀ ਦੀ, ਮੈਂ ਕਿਵੇਂ ਸਮਝਾ ਜੇ ਮੇਰੀ ਆਪਣੀ ਧੀ ਆਪਣਾ ਪੁੱਤਰ ਕਰੀ ਉੱਡੇ, ਮੈਂ ਤਾਂ ਵੀ ਤੂੰ ਆਈ ਸਕਦਾ। ਅੱਜ ਕੱਲ੍ਹ ਆਨਲਾਈਨ ਸਿਸਟਮ ਬਣੇਗਾ, ਉਹ ਟੈਸਟ ਹੁੰਦਾ ਆਊਟਸੋਰਸਿੰਗ ਹੁੰਦੀ, ਜਿੱਥੇ ਜਿੱਥੇ ਜ਼ੋਰ ਚੱਲਦਾ ਅਸੀਂ ਚਲਾ ਹੀ ਉੱਠਦੇ ਹਾਂ, ਥੋੜ੍ਹੀ ਬਹੁਤੀ ਚੀਟਿੰਗ ਕਰਨੀ ਹੁੰਦੀ ਉਹ ਵੀ ਕਰੀ ਉੱਠਦੇ ਹਾਂ, ਲੇਕਿਨ ਅਸੀਂ ਇਹ ਵੀ ਸਮਝਣਾ ਕਿ ਇਸ ਵੇਲੇ ਮਿਹਨਤ ਕਸ਼ ਦਾ ਜਵਾਬ ਹੈ। ਇੰਟਰਵਿਊ ਖਤਮ ਕਰਨ ਦਾ ਕੰਮ ਅਸੀਂ ਕਦਮ ਕੀਤਾ, ਮੇਰੇ ਗੇ ਮੰਤਰਾਲੇ 'ਚ ਹੋਇਆ, ਉਹਦਾ ਇਹ ਨਤੀਜਾ ਹੋਇਆ ਕਈ ਐਸੇ ਬੱਚੇ ਜਿਹੜੀ ਪਹਿਲੇ ਮੌਕਾ ਨਹੀਂ ਸੀ ਮਿਲਦਾ, ਉਹ ਅੱਜ ਕੇ ਐਸ ਕਰਦੇ, 2 ਇਮਤਿਹਾਨੇ ਜਵਾਬ ਦੇ, ਜਿਹੜੇ ਨਾਨ ਗੈਸਟਡ ਪੋਸਟ ਨੇ ਉਹਦੇ ਆਵਾਜ਼ ਨੇ, ਅਤੇ ਜਿੰਨੇ ਅਗਰ ਕਈ ਲੋ ਆਏ ਗਏ ਨੇਗੀਆਂ ਉਹ ਸਾਰੇ ਵਿਚਾਰੇ ਬਾਹਰ ਹੋ ਗਏ। ਇਸ ਵਾਸਤੇ ਅਸੀਂ ਇਹ ਵੀ ਸਮਝਦਾ ਹੈ ਕਿ ਸਾਰੇ ਹਿੰਦੁਸਤਾਨ ਹੀ ਜਿਸ ਵੇਲੇ ਬੱਚੇ ਨਵੇਂ ਮੌਕਿਆਂ ਨਵੇਂ ਆਜ਼ਾਦ
ਕਰਨੀ ਜੀ ਕਿਸ ਚਾਲੀ ਹੋਈ ਤਾਂ ਕਈ ਲੋਕ ਠੱਗਦੇ ਠੱਗਦੇ ਵੀ ਹੈ ਪੈਸੇ ਵੀ ਬਣਾਏ ਲੇਕਿਨ ਉਹ ਨਹੀਂ ਚੱਲਣਾ ਆਉਣੇ ਵਾਲੇ ਟਾਈਮ ਵਿੱਚ ਕਿਸੇ ਨੇ ਕਿਸੇ ਇਲੈਕਸ਼ਨ ਨਹੀਂ ਜਿਤਾਉਣੀ ਲੋਕਾਂ ਜਿਤਾਉਣੀ ਹੈ ਕਾਰਜਕਰਤਾ ਨੇ ਛੜਾ ਸੁਨੇਹਾ ਭੇਜਣਾ ਹੈ ਇਸ ਵਾਰੀ ਵੀ ਹੋਇਆ ਆਪਦੇ ਸ਼ਡਿਊਲ ਕਾਸਟ ਵਾਲੇ ਕਦੇ ਨਹੀਂ ਚੱਲਦਾ ਇਸ ਵਾਰੀ ਸ਼ਡਿਊਲ ਕਾਸਟ ਨੇ ਵੀ ਸਾਡੇ ਨੇ ਵੋਟ ਪਾਇਆ ਤੁਸੀਂ ਸਮਝ ਆਇਆ ਰਿਜ਼ਰਵੇਸ਼ਨ ਇਹ ਪ੍ਰਮੋਸ਼ਨ ਕਿਸ ਨੇ ਕੀਤੀ ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਦੇ ਸੱਠੇ ਵਾਲੇ ਨਹੀਂ ਕੀਤੀ ਨੌਕਰੀ 'ਚ ਨਹੀਂ ਤਰੱਕੀ 'ਚ ਨਹੀਂ ਉਹਨੇ ਪਾਇਆ ਉਹਨੇ ਸਮਝਿਆ ਕਿ ਅਸੀਂ ਦਾ ਅਸੀਂ ਉਸ ਪਾਸੇ ਮੁਸਲਮਾਨ ਸਮੁਦਾਇ ਦਾ ਵੋਟ ਮਿਲਿਆ ਉਹਨੇ ਆਖਿਆ ਸਾਡੇ ਕੰਮ ਵਾਸਤੇ ਅਸੀਂ ਪਹਿਲੇ ਕੰਮ ਦੀ ਗੱਲ ਕਰਕੇ ਬਾਅਦ 'ਚ ਮਦਦ ਦੀ ਗੱਲ ਕਰਕੇ ਲੋਕਾਂ ਦਾ ਖਿਆਲ ਬਦਲੀ ਆ ਤਰੀ ਪੀੜ੍ਹੀ ਆਈ ਹੈ ਹਿੰਦੁਸਤਾਨ 'ਚ 90 ਦੇ ਬਾਅਦ ਦੀ ਜਨਮੀ ਨਹੀਂ ਅਸੀਂ ਉਹਦੇ ਕੰਨੇ ਆਪਣੀ ਵਿਚਾਰਧਾਰਾ ਜੋੜਨੀ ਪਾਉਣੀ ਤਾਂ ਅਸੀਂ ਸਫਲ ਹੋਣਾ ਔਰ ਅੱਗੇ ਅਸੀਂ ਜਿੰਨੇ ਵੀ ਸਾਡੇ ਕਾਰਜਕ੍ਰਮ ਬਣਨਗੇ ਅਸੀਂ ਆਪਣੇ ਸਾਰੇ ਸਾਥੀਆਂ ਕੰਨੇ ਵੀ ਇਹ ਸਲਾਹ ਕੀਤੀ ਹੈ ਉਸਦੇ ਜਾਂ ਪ੍ਰਾਥਮਿਕਤਾ ਦੇ ਕੇ ਯੁਵਾਏ ਦੀ ਜਿਹੜੀ ਪ੍ਰਾਥਮਿਕਤਾ ਉਹ ਯੁਵਾਏ